वाहेगुरु जी का खालसा वाहेगुरु जी का फतेह। मैं अंग्रेज सिंह नंगलंबिया संदीप नंगलंबिया का वड्डा भरा, जिवें कि तुहानू सारयां नू पता है कि साडा हीरा भरा संदीप नंगलंबिया भयानक तरीके नाल कतल हो चुका है। इस संबंधी सानू आस है कि पुलिस प्रशासन बिना किसी दबा ते सानू इंसाफ दवाएगी ते कातलां नू बनदी सजा दवाएगी। जेकर अजिहा नहीं हुंदा तां असीं किसी नू इजाजत नहीं देवांगे कि साडे तों साडे भरा दा पोस्ट मास्टर होवे, ना ही असीं इंसाफ मिलण तक उस दा अंतम संस्कार करांगे। मेरे सारे कबड्डी प्रेमियों नू, किसान मजदूर कमेटियां नू अते संदीप नू प्यार करन वाले हरेक वर्ग नू बेनती है कि कल नू सवेरे 9 बजे नकोदर सिविल हॉस्पिटल विच इकट्ठे होइए अते सरकार दे कन्नां विच आवाज पाइए ताकि संदीप नू इंसाफ मिल सके। वाहेगुरु जी का खालसा वाहेगुरु जी का फतेह। साडी मां खेड कबड्डी जिन्हां ने पूरे वर्ल्ड विच साडी खेड दा लोहा मनवाया आ, इस तों पहलां साडी मां बोली दे 4 पुत एक ट्रक हादसे ने जान लई, हरजीत बाजा खाना केवल लोपो वर्गे, उन्हां दी अज तक खबर नहीं लगी कि उहदे पिछे कौन लोग सीगे। पर पिछे डुल्ले ते गोली चली, पर हुण जिहड़ी नवीं सरकार पंजाब च बन जा रही आ उहदे विच खास करके कबड्डी नाल संबंधित गुरलाल कनौल वर्गे लोग आ, हथ बन के उन्हां भरावां नूं बेनती आ, भगवंत सिंह मान नूं बेनती है कि पंजाब नूं इह जिहा गृह मंत्री दिओ जिहड़ा नपुंसक ना होवे, जिहदे दिल दिमाग विच विरोधियां वास्ते नफरत नहीं, सिर्फ पंजाब विच अमन कानून की जिहड़ी परिभाषा है उह लोकां नूं दिखाओ। पर तुहाडी सरकार बनन तों पहलां ही जिद्दां लोकां नूं खदशा सीगा कि इह सरकार बनन तों पहलां ही बहुत कुछ पंजाब च इदां दा घटूगा कि जिहड़ा साडी भाईचारक सांझ भी टुटूगी और बहुत कुछ हो सकदा आ। सारे भैणां भरावां नूं अपने नेड़े जिन्ने भी भैण भरा हैगे आ, मेरी तां हथ बन के बेनती है कि चकन्ने रहो, क्योंकि आम आदमी पार्टी पंजाब च बहुत वड्डे बहुमत नाल जित्ती आ, पर जिहड़े जरवाणे लोग आ जिहड़े हुण तक राज कीता आ इन्हां वास्ते बंब धमाके करवाउणे गोलियां चलवाउणियां बहुत वड्डी गल, मैं पूरी जुरत नाल कहिंदा आ, कोई औखा नहीं इन्हां वास्ते, इन्हां वास्ते क्योंकि इह हार बहुत औखी पचनी आ। पर पंजाब दी सरकार नूं इहदे उत्ते स्टिक फैसला लैणा चाहीदा आ कि जदों गांह किसी मां दा पुत इदां ना मरिया जावे, ते हथ बन के उहनां भरावां नूं बेनती आ कि किन्नियां मावां दे पुत किन्नियां मावां दीआं कुखां आ बेदी लड़के उजाड़दीआं आ, साडे दुश्मन कौन आ उहनां दी परख करो, जे लड़ना मरना ही आ किसे नूं मारना ही आ, जिहड़े पंजाब दे दुश्मन आ उहनां नूं किसे नूं मारो ना, जिहड़े पंजाब दे पुत आ पंजाब दे जिहड़ा नां रोशन करदे आ, किन्ने साडे आ पहलां गैंगवारां विच साडे भैण भरा मारे गए आ। सोचो जे यही जवानी पंजाब दे लिखे लगदी पंजाब दे किन्ने मैडल आ सकदे सीगे, जिन्ने स्पोर्ट्समैन सीगे जिन्ने वड्डे वड्डे प्लेयर सीगे उह सारे गैंगस्टर बने, गैंगस्टर बनाए किन्हां ने उह वी सब लोकां नूं पता आ। पर पंजाब दी सरकार इस टाइम तक इह जी सैट बनावे कि जिहड़े पंजाब च हुण तक जिन्नी भी कतलेआम इस लिहाजे नाल होई आ उहदे उत्ते ठोक के कोई कारवाई कीती जावे, क्योंकि संदीप नंगलंबिया कोई निक्का नां नहीं सीगा कबड्डी दे विच, बहुत वड्डा नाम सीगा, और उस बंदे नूं जिहड़ा बंदे मिले आ लोग जाणदे आ कि किन्ने सादे जीवन च रहिंदा सी बंदा, उह किन्नी सादगी सी उस इंसान दे विच। पर मैनूं याद आउंदा अरविंदर भलवान दा कतल, अज अरविंदर फिर मैनूं चेते आउंदा आ कि जदों इदां जिहड़े दोषी हुंदे जदों उहनूं सख्त सजावां नहीं मिलदियां गईआं जदों उहनां दी कारवाई नहीं हुंदी ना फिर हर एक दे हौसले वध जांदे आ। जे अरविंदर भलवान दे कातल नूं हुण तक फाह लाया गया हुंदा ते अज इह घटना नहीं होणी सी पंजाब दे विच। बेहद दुख लगा मैनूं उहनां भरावां दी मानसिकता की होगी कि तुसीं यार बंदा देखो साडे मां बोली नूं रिप्रजेंट करदा सीगा बंदा, साडी मां खेड कबड्डी नूं वर्ल्ड वाइड ते बंदे ने पहुंचाया, यार की मानसिकता होगी तुहाडी जिन्हां भरावां ने गोली चला के मार दित्ता। इदां दे प्लेयर रोज पैदा हुंदे आ, इहदे सालां दे बाद जाके इदां दे लोक जम्मदे आ यार, ते जिहड़े बेहद दुख आ, बेहद मेरे कोल तां कोई शब्द ही नहीं हैगे यार कि जदों मैं टीवी उत्ते खबर देखी आ मैं तां हैरान आ कि सरकार बदल दे नाल इह कुछ हो रहा आ,
कि ये रूटीन दे विचों साडी गैंगवारा पंजाब चलदी आ कि साडी पंजाब पुलिस इन्नी लाचार आ कि अज मैं हैरान हां देख के कि जिहड़ी हारी हुई MLA आ जिहदा कोई वजूद नहीं हैगा ते उह कह रही कि मैं तो चपेड़ मारूंगी और पंजाब पुलिस दा उह अफसर कुर्सी ते बैठा इन्ना मजबूर देखिया मैं इन्ने हालात पंजाब पुलिस दे माड़े देखे आ। भगवंत मान जी तुसीं तां कहिंदे सी अफसरां नूं असीं पूरी खुल देवांगे ते तुहाडी इह साबका MLA आ जिहनूं कोई अकल नहीं हैगी बोलण दी उह कहिंदे जज आ उहदे वतीरे तों साफ दिसदा पिआ कि किदां चपेड़ो चपेड़ी होण दी गल करदी आ। इह बदलाव आ लोकां ने बदलाव दी लोकां ने लहर चलाई आ बदला लैण दी कारवाई ना करो पंजाब दे लोकां तों। जे अज बाकी लोकां नूं कहिंदा मैं कि इदां दे बहुत हालात तुहाडे सामने आउणे आ भरावो क्योंकि इह चीज़ां यही तो दुश्मन चाहता आ कि यह पार्टी मैं क्योंकि मैं अज पूरी हमदर्दी रखता भगवंत मान के नाल भी क्योंकि यह चीज़ा होनिया आ पंजाब दे विच क्योंकि यह सानू स्वीकार करना चाहिए आ। पहला किन्ना कुछ गावां दे सर वड्डे गए आ की कुछ होया आ कि पंजाब दे सरकार बदलने नाल की लोगों को कि जो लोग वह लोग आ उनकी शनाख्त की जाए और यह चीज़ सज़ा दो इन लोगों को कि पता लगे कि पंजाब वाकई कुछ बदलाव आया आ कोई सरकार बदली आ कोई ऐसा गृह मंत्री पंजाब नूं दिओ कि जिहड़ा कुछ इत्थे कर सके जिहड़ा अपने बिल्कुल मैं कहना थोड़ी पहला जिहड़ी मंजू राणा इहदे उत्ते केस दर्ज करो पहला तां अपनी दे उत्ते इहनूं दसो कि किवें बोलदा किसे पुलिस मुलाजम नूं फिर पता लगूगा पंजाब दे लोकां नूं कि वाकई ही बदलाव आया आ। पर बेहद दुख जिहड़ा चला गया इंसान उह मुड़ के नहीं आउणा गा। जिन्ने भी मेरे कोल शब्द आ जिन्ने भी मेरे भैण भरा आ साडी दा संदीप वास्ते अरदास ही आ कि सच्चे पातशाह परमात्मा इहनूं अपने चरणां च निवास देवे और इह सच्चे पातशाह वाहिगुरू कदे भी किसी मां दे पोते इदां दी कोई गोली ना चले। खिलाड़ी रोज नहीं पैदा होंगे भलवान रोज नहीं पैदा होंगे बहुत हर मां के पुत वास्ते अरदास आ सच्चे पातशाह कोई भी यह सरकार की भेट ना चढ़े क्योंकि इन्हां लोगों का कुछ नहीं जाना गा। यह लोग तो गोलियां चलाउण दे विच इहनां दा की जांदा आ चंद सिक्के दे देंदे आ ते लोग गोलियां चला देंदे आ बंब धमाके करवा देंदे आ क्योंकि इहनां दा अपना कोई नहीं मरदा गा। जिधर कोई इहनां दा अपना मरूगा ना उदन एहसास होगा यह हुण किहदी साजिश आ। यह सरकार की बहुत वड्डी जिम्मेवारी आ कि सरकार बनन तों पहलां यह कुछ होया क्योंकि यह चीज़ा जिते देखो तुम ये लोग रब वालों बख्शे वे सच्चे पातशाह वालों इन्हों माण तान सन्मान दे के परमात्मा तोड़दा आ कोई साध कोई भलवान ये सारी कौम के सांझे होंगे यार जिन्हें लोगों ने गोलियां चलाईया मैं तो उन्होंने मानसिकता से हैरान है भरावो लतबाद तुम जो तुम मर्जी कर दे तुम लोगों दसो तो ही जे किसी खिलाड़ियों का हूँ भी वैर है तो दसो तो ही तो साडा इन्हां कोई वैर आ लोग थोड़ी सुलह करा सकते हैं थोड़ी कोई कोई भी जाम नहीं चक सकते पंजाब के लोग जो तो लखां करोड़ रुपया कबड्डी में ला सकते हैं कि यह नहीं खत्म हो सकता गा कि ईरखा कि हंकार आ यार। मैं तो इस गल्ल ते हैरान कि पंजाब दे विच हजे सरकार बदलती आ तो यह कुछ पंजाब दे विच हो रहा आ तो यह पंजाब सरकार नूं यह जिम्मेवारी लेनी चाहिए आ कि यह जो कुछ हो रहा आ यह विरोधियों तो हार बर्दाश्त नहीं हो रही क्योंकि यह पंजाब जंगल राज दिखाउणगे भी जंगल राज आ क्योंकि यह सरकार तो बनी नहीं गई हजे तां चोण कमीशन दा राज आ ना। पर अफसोस है मैनू कि जिन्हें लोगों ने भी यह काम किया बेहद माड़ा किया भीरे थोनू कोई भी बंदा एदा चंगा नहीं कह सकता तुम उस खिलाड़ी ने गोली चलाई जिहड़ा साधा वर्गा सी यार जिहड़ा रब वर्गा बंदा सी यार उहदा इन्ना निग्गा सीगा कि मैं तो हैरान आ कि जिहड़े लोग किदां इदां गोलियां चला दे ग्राउंड दे विच यार पर फिर भी वह बच के निकल गए मैं इस गलती भी हैरान आ। बाकी जिन्हें भी कबड्डी खिलाड़ी आ भरावो चकन्ने रहो क्योंकि दिने दिने आपके मैच खेड के दिने दिने वापस जाओ जे क्योंकि जिन्हें बाकी कमेटियां आ जां बाकी अकैडमियां आ जां जिन्हें फेडरेशन आ उन्होंने भी चाहिए आ कि अपने खेल सुरक्षा करो इन्हों टाइम दे टाइम भेजो रातों क्यों मैच होन क्यों गोलियां चलन इदा दियाँ क्यों क्यों लड़ाइया हो रही आ क्योंकि इस खेल इन्ना पैसा आ कुछ कबड्डी खिलाड़ियों पहला भी धमकियां मिलियां गैंगस्टर वालों जे गैंगस्टर जेलों से बैठे आ हुण पंजाब च नवीं सरकार बनी है देखे उन्हें रिकॉर्ड तक कढ़ाए जाण कि की है कौन इहदे पिछे आ कौन पालदा रहा इन्हां लोकां नूं अग्गे तां नां चलदे रहे इन्हां लोकां दे सुखी रंधावे दा नां भी आउंदा रहा आ कि इहने भी लखां रुपया कुट्टिया उत्तों जेलां दे विच्चों अज वी जिहड़े सैकटां बीड़ियां गोलियां चिट्टा आम जेलां च मिलदा ते किवें मिल जांदा आ फूड जेलां च किवें जा वड़दे आ इह जिम्मेवारी सरकार दी आ हुण सरकार जे पंजाब च बदली आ जिहड़ी इह गलत रीत पई आ पंजाब दे विच इहनूं तोड़ना चाहीदा आ सच्ची मुची बदलाव आवे कि पंजाब विच किसी माँ का पुत ना हत्था तो ना मरे जिहड़ा अपनी बिना ही मौत ना मरे यार कि इहदे च की जिंदगी आ किसी की कि घरों कोई निकलता आ बाहर जे बाहर वापस घरे मुड़ के यह सरकार का पहला आ
ਜਿਹੜੀਆਂ ਇਹ ਕਬੱਡੀ ਦੇ ਵਿੱਚ ਕਤਲ ਹੋਣ ਲੱਗੇ ਕਿਦੋਂ ਦੇ ਹੋਣ ਲੱਗੇ ਆ, ਜਿਹੜੀਆਂ ਦੂਜੀਆਂ ਲੀਗਾਂ ਚਲਾਈਆਂ ਗੈਂਗਸਟਰਾਂ ਨੇ ਆਪਣੀਆਂ, ਤੇ ਜਿਹੜੇ ਭਰਾ ਅੱਜ ਵੀ ਇਸ ਚੀਜ਼ ਦੇ ਉੱਤੇ ਨਹੀਂ ਬੋਲਦੇ ਗੇ, ਬੇਹੱਦ ਦੁੱਖ ਆ ਕਿ ਅੱਜ ਸਾਰੇ ਜਿੰਨੀਆਂ ਆਲ ਪਾਰਟੀ ਆ ਉਹਨੂੰ ਸਭ ਨੂੰ ਇਕੱਠੇ ਹੋ ਕੇ ਇਸ ਜਿਹੜੀ ਕਤਲ ਦੀ ਆ ਜਿਹੜੀ ਜਾਂਚ ਆ ਉਹ ਛੇ ਤੋਂ ਛੇਤੀ ਕਰਕੇ, ਜਿੰਨੇ ਵੀ ਲੋਕ ਆ ਉਹਦੇ ਵਿੱਚ ਸ਼ਾਮਲ ਆ, ਕੌਣ ਸਾਜਿਸ਼ ਕਰਤਾ ਇਹਦੇ ਪਿੱਛੇ ਸਾਰੀ, ਕਿਉਂਕਿ ਪਹਿਲਾਂ ਵੀ ਪੰਜਾਬ ਵਿੱਚ ਹੋਏ ਆ, ਅੱਜ ਤੱਕ ਪੰਜਾਬ ਦੇ ਲੋਕਾਂ ਨੂੰ ਗੱਲ ਸਾਹਮਣੇ ਨਹੀਂ ਆਈ ਗਈ ਕਿ ਮੌਲ ਬੰਬ ਬਲਾਸਟ ਹੋਇਆ ਸੀਗਾ ਉਹਦੇ ਪਿੱਛੇ ਕੌਣ ਲੋਕ ਸੀਗੇ। ਹੁਣ ਤਾਂ ਪੰਜਾਬ ਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਮੌਲ ਬੰਬ ਬਲਾਸਟ ਵੀ ਜਿਹੜਾ ਹੋਇਆ ਸੀਗਾ ਤੁਹਾਨੂੰ ਉਸ ਸਰਕਾਰ ਆਉਣ ਤੋਂ ਰੋਕਣ ਵਾਸਤੇ ਕੀਤਾ ਗਿਆ ਸੀ ਨਾ, ਹੁਣ ਤੁਸੀਂ ਉਹਦੀ ਵੀ ਜਾਂਚ ਕਰਵਾਓ ਨਾ ਨਾਲ ਦੀ ਨਾਲ, ਔਰ ਪਤਾ ਕਰੋ ਕਿ ਇਹ ਕਿਹੜੇ ਕਬੱਡੀ ਖਿਡਾਰੀ ਆ, ਇਹ ਕਿਹਦੇ ਰਡਾਰ ਦੇ ਉੱਤੇ ਆ, ਕੌਣ ਇਹਦਾ ਗੈਂਗਸਟਰ ਆ, ਕੌਣ ਇੱਦਾਂ ਦਾ ਜਿਹੜਾ ਲੀਡਰ ਆ ਜੇ ਇਹਨਾਂ ਨੂੰ ਮਾਰਨਾ ਚਾਹੁੰਦਾ ਪੰਜਾਬ ਦੇ ਵਿੱਚ, ਕਿਉਂਕਿ ਇਦੋਂ ਪਹਿਲਾਂ ਵੀ ਤਾਂ ਗੋਲੀਆਂ ਚੱਲ ਚੁੱਕੀਆਂ ਆ, ਪਰ ਤੁਹਾਨੂੰ ਮਾਵਾਂ ਦੇ ਪੋਤਾ ਜਿਹੜੇ ਖੇਡਦੇ ਪਏ ਆ, ਕਿਉਂਕਿ ਜੇ ਇਹਨਾਂ ਲੋਕਾਂ ਦੇ ਉੱਤੇ ਜੇ ਪੰਜਾਬ 'ਚ ਕੋਈ ਵੀ ਟੂਰਨਾਮੈਂਟ ਹੁੰਦਾ ਆ ਉਸ ਹਲਕੇ ਦੇ SHO ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਸੁਰੱਖਿਆ ਪ੍ਰਦਾਨ ਕਰੇ ਉਸ ਗਰਾਊਂਡ ਨੂੰ, ਪਰ ਇਹ ਕਿਉਂਕਿ ਇਹ ਪੰਜਾਬ 'ਚ ਪਹਿਲੀ ਵਾਰੀ ਨਹੀਂ ਹੋਇਆ ਗਾ, ਇਦੋਂ ਪਹਿਲਾਂ ਵੀ ਹੋਇਆ ਪਰ ਐਡੀ ਵੱਡੀ ਘਟਨਾ ਜਿਹੜੀ ਪਹਿਲੀ ਵਾਰੀ ਘਟੀ ਪੰਜਾਬ ਦੇ ਕਿਸੇ ਗਰਾਊਂਡ ਦੇ ਵਿੱਚ, ਅਤੇ ਐਡਾ ਵੱਡਾ ਸਟਾਰ ਕਬੱਡੀ ਦਾ ਖਿਡਾਰੀ ਇੱਦਾਂ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਆ। ਬਸ ਹੋਰ ਕੁਝ ਨਹੀਂ ਕਹਿਣਾ ਗਾ, ਬੇਹੱਦ ਦੁੱਖ ਆ ਕਿ ਇੱਕ ਮਾਂ ਦਾ ਪੁੱਤ ਫਿਰ ਸਾਡੀ ਪੰਜਾਬ ਦੀ ਜਵਾਨੀ ਦੇ ਵਿੱਚੋਂ ਇੱਕ ਧਰੂ ਤਾਰਾ ਜਿਹੜਾ ਸਾਡੇ ਪੰਜਾਬ ਦਾ ਟੁੱਟ ਗਿਆ, ਕਿਉਂਕਿ ਅਸੀਂ ਤਾਂ ਸਾਡੇ ਪਤਾ ਨਹੀਂ ਪੰਜਾਬ ਦੀ ਬਦਕਿਸਮਤੀ ਆ, ਸਾਡੀਆਂ ਮਾਵਾਂ ਦੀ ਬਦਕਿਸਮਤੀ ਆ ਕਿ ਗੱਭਰੂ ਪੁੱਤ ਤੋਰਨੇ ਸੌਖੇ ਨਹੀਂ ਹੁੰਦੇਗੇ, ਪਰ ਕਿੰਨੇ ਸਾਡੇ ਮਾਵਾਂ ਦੇ ਪੁੱਤ ਗੈਂਗਸਟਰ, ਮੈਂ ਉਹਨਾਂ ਨਾਲ ਹੀ ਮੇਰੀ ਹਮਦਰਦੀ ਆ, ਚਾਹੇ ਉਹ ਪੰਜਾਬ ਪੁਲਿਸ ਦੇ ਆ ਚਾਹੇ ਗੈਂਗਸਟਰ ਆ, ਕਿਉਂਕਿ ਮਰਦਾ ਤਾਂ ਪੰਜਾਬੀ ਆ, ਪੰਜਾਬੀ ਮਰਦਾ ਨਾ ਉਹ ਪੰਜਾਬੀ ਮਾਂ ਦੀ ਜਿਹੜੀ ਕੁੱਖ ਆ ਉਹਨੂੰ ਦਰਦ ਹੁੰਦਾ ਨਾ, ਤੇ ਸਾਡਾ ਪੰਜਾਬ ਇੰਨਾ ਖੁਸ਼ਹਾਲ ਸੂਬਾ ਸੀਗਾ, ਇਹ ਕਿੱਥੋਂ ਆ ਗਿਆ ਮਾਫੀਆ, ਕਿੱਥੋਂ ਆਏ ਗੈਂਗਸਟਰ, ਕਿਉਂਕਿ ਇਹ ਲੋਕ ਜੇ ਇਹ ਕੂੜਾ ਕਰਕਟ ਜਿਹੜੇ ਸੀਗੇ, ਜਿਹੜੇ ਗੰਦੇ ਸਿਆਸਤਦਾਨ ਸੀਗੇ, ਇਹ ਗੰਦੇ ਸਿਆਸਤਦਾਨਾਂ ਦੀ ਗੰਦੀ ਸਿਆਸਤਦਾਨੀ ਜਾ ਕੇ ਮੇਰੇ ਪੰਜਾਬ ਦੀ ਜਵਾਨੀਆਂ 'ਚ ਕਿਹੜੇ ਪਾਸੇ ਨੂੰ ਤੁਰੀ ਆ, ਕਦੇ ਸੁਣਿਆ ਸੀਗਾ 10-12 ਸਾਲ 15 ਸਾਲ ਪਹਿਲਾਂ ਆਪਾਂ ਨੇ ਕਿ ਕੋਈ ਮਾਫੀਆ ਹੁੰਦਾ ਆ, ਇਹ ਸਭ ਪਹਿਲਾਂ ਯੂਪੀ ਬਿਹਾਰ 'ਚ ਸੁਣਦੇ ਹੁੰਦੇ ਸੀ ਆਪਾਂ, ਰਾਜਾ ਬਈਆ ਬਾਕੀ ਦੇ ਲੋਕ, ਪਰ ਪੰਜਾਬ 'ਚ ਪਹਿਲੀ ਵਾਰੀ ਦੇਖਿਆ ਗਿਆ ਆ ਕਿ ਇੱਦਾਂ ਦੇ ਲੋਕ ਆ ਜਿਹੜੇ ਉਹ ਸਾਡੇ ਸਾਹਮਣੇ ਗੋਲੀਆਂ ਮਾਰ ਕੇ ਨਿਕਲ ਜਾਂਦੇ ਆ, ਪਰ ਪੰਜਾਬ ਦੀ ਜਿਹੜੀ ਜਵਾਨੀ ਉਹ ਕਿਹੜੇ ਰਾਹ ਤੁਰੀ ਵੀ ਆ, ਕਦੇ ਕਿਸੇ ਬਾਬੇ ਨੇ ਚਿੰਤਾ ਕੀਤੀ, ਕਿਸੇ ਸਿਆਸਤਦਾਨ ਨੇ ਚਿੰਤਾ ਕੀਤੀ ਆ, ਕਿਸੇ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਯਾਰ ਤੁਸੀਂ ਕਿਹੜੇ ਰਾਹ ਤੁਰੇ ਵੇ ਆ, ਕਿਉਂਕਿ ਜੇ ਦੇਖੋ ਵਿੱਕੀ ਗੌਂਡਲ ਇੱਕ ਸਪੋਰਟਸਮੈਨ ਸੀਗਾ, ਜੈਪਾਲ ਭੁੱਲਰ ਵਰਗੇ ਛੇਰਾ ਖੁੰਬਣਾ ਉਹ ਸਪੋਰਟਸਮੈਨ ਸੀਗੇ, ਉਹ ਗੈਂਗਸਟਰ ਬਣਾਏ ਕਿਹਨਾਂ ਨੇ ਆ ਇਹਨਾਂ ਸਿਆਸਤਦਾਨਾਂ ਨੇ, ਕਿਉਂਕਿ ਸਾਹਮਣੇ ਆ ਲੱਖੇ ਦੀ ਖੇਮ ਕਿਹਦੇ ਨਾਲ ਲੈ ਕੇ ਬੋਲਦਾ ਸੀਗਾ, ਪਰ ਸਾਡੇ ਲੋਕ ਆ ਕਿ ਹਜੇ ਵੀ ਇਹਨਾਂ ਲੀਡਰ ਨੇ ਮਗਰ ਜਿੰਦਾਬਾਦ ਜਿੰਦਾਬਾਦ ਕੀ ਕਰਦੇ ਫਿਰ ਜਿੰਦਾਬਾਦ ਦੇ ਲੋਕਾਂ ਦੀ, ਸਾਡੀ ਜਵਾਨੀ ਖਤਮ ਕਰਤੀ ਨਾਰਾ ਵਿੱਚ ਟੀਕੇ ਦੇ ਦੇਖੇ, ਜਿਹੜੇ ਟੀਕੇ ਨੇ ਮੈਨੂੰ ਗੋਲੀਆਂ ਮਾਰ ਮਾਰ ਕੇ ਮਾਰ ਦਿੱਤੇ, ਭਰਾਵੋ ਕੌਣ ਜ਼ਿੰਮੇਵਾਰ ਇਸ ਚੀਜ਼ ਦਾ, ਇਹ ਕਦੋਂ ਰੁਕੂਗਾ ਇਹ ਚੀਜ਼, ਕਿਉਂਕਿ ਜੇ ਅੱਜ ਸਾਡੇ ਪੰਜਾਬ ਦੀ ਜਵਾਨੀ ਜੇ ਸਾਡੇ ਭਰਾ ਸਾਂਭਣ ਦੀ ਕੋਸ਼ਿਸ਼ ਕਰਦੇ ਆ ਕਿ ਕਿਵੇਂ ਨਾ ਕਿਵੇਂ ਗਰਾਊਂਡਾਂ ਦੇ ਵਿੱਚ ਲਜਾਈਏ, ਇਹਨਾਂ ਨੂੰ ਨਸ਼ੇ ਤੋਂ ਦੂਰ ਕਰੀਏ, ਇਹਨਾਂ ਨੂੰ ਸਹਾਰਾ ਦੇਈਏ, ਜਿਹੜੇ ਸਾਡੇ NRI ਭਰਾ ਆ ਲੱਖਾਂ ਰੁਪਇਆ ਖਰਚ ਕਰਦੇ ਆ ਪੰਜਾਬ ਦੇ ਵਿੱਚ ਕਿ ਪੰਜਾਬ ਦੀ ਨੌਜਵਾਨ ਨਸ਼ੇ ਤੋਂ ਦੂਰ ਰਹੇ, ਭਲਵਾਨ ਪੈਦਾ ਕਰੀਏ, ਪਰ ਅੱਜ ਸਾਡੇ ਕੋਲ ਬੇਹੱਦ ਦੁੱਖ ਦਾ ਕਹਿਣਾ ਚਾਹੁੰਦਾ ਕਿ ਨਾ ਕੋਈ ਸਾਡਾ ਸਿਸਟਮ ਆ, ਨਾ ਕੋਈ ਸਾਡੀ ਸਰਕਾਰ ਆ, ਨਾ ਕੋਈ ਸਾਡਾ ਬਾਲੀ ਵਾਰਸ ਆ, ਰਾਹ ਜਾਂਦੇ ਜਿੱਥੇ ਕੋਈ ਮਰਜ਼ੀ ਕਿਸੇ ਨੂੰ ਗੋਲੀ ਮਾਰ ਦੇਵੇ ਕੌਣ ਪਹੁੰਚਦਾ ਆ, ਇਹ ਦੁੱਖੀ ਦੁੱਖੀ ਦੇ ਬੰਦੇ ਆ, ਮੰਡ ਵਰਗੇ ਆ, ਸੂਰੀ ਵਰਗੇ ਸੂਰ ਆ, ਇਹਨੂੰ ਦਿੱਤੀਆਂ ਹੋਈਆਂ ਸਕਿਉਰਟੀਆਂ, ਇਹਨੂੰ ਸਕਿਉਰਟੀਆਂ ਕਿਉਂ ਦਿੱਤੀਆਂ ਗਈਆਂ ਵੀ, ਇਹਦਾ ਦੱਸੋ, ਜੇ ਇਹ ਗਲਤ ਬੋਲਦੇ ਆ ਪੰਜਾਬ ਦੇ ਵਿੱਚ ਤੇ ਲੋਕ ਤਾਂ ਟੋਕਦੇ ਆ ਨਾ, ਪਰ ਜਿਹੜੀ ਪੰਜਾਬ ਦੀ ਅਸਲ ਕਰੀਮ ਆ, ਜਿਹੜੀ ਪੰਜਾਬ ਦੀ ਪੰਜਾਬ ਨੂੰ ਦੂਰ ਤੱਕ ਸਨਮਾਨ ਦਵਾਉਂਦੀ ਆ, ਮਾਣ ਦਵਾਉਂਦੀ ਆ, ਮੈਨੂੰ ਚੇਤੇ ਆਉਂਦਾ ਅਰਵਿੰਦਰ ਭਲਵਾਨ ਦੀ ਮਾਤਾ ਨੂੰ ਮਿਲ ਕੇ ਆਇਆ ਸੀ ਮੈਂ, ਉਹ ਵਿਚਾਰੇ ਦਾ ਪਿਓ ਮੰਜੇ ਦੇ ਪਿਆ ਆ, ਲੱਕ ਉਹਦਾ ਕੰਮ ਨਹੀਂ ਕਰਦਾ, ਪਰ ਮੈਂ ਨਹੀਂ ਦੇਖਿਆ ਕਿ ਸਰਕਾਰਾਂ ਨੇ ਹਮਦਰਦੀ ਕੀਤੀ ਹੋਵੇ ਉਹਦੇ ਨਾਲ, ਤੇ ਉਲਟਾ ਕੈਪਟਨ ਦੀ ਸਰਕਾਰ ਨੇ ਸਾਡੇ ਦੇ ਪਰਚਾ ਪਾਇਆ ਜਦੋਂ ਇਨਸਾਫ ਮੰਗ ਰਹੇ ਸੀਗੇ, ਜਦੋਂ ਕੈਂਡਲ ਮਾਰਚ ਕਰ ਰਹੇ ਸੀਗੇ ਤੇ ਸਾਡੇ ਦੇ ਪਰਚੇ ਪਾਏ ਉਲਟੇ, ਤੇ ਤੁਸੀਂ ਇਨਸਾਫ ਕਿਉਂ ਮੰਗ ਰਹੇ ਆ, ਤੁਸੀਂ ਗੱਲ ਕਿਉਂ ਕਰ ਰਹੇ ਅਰਵਿੰਦਰ ਭਲਵਾਨ ਦੀ, ਹਜੇ ਵੀ ਪਰਚਾ ਭਰਾਵੋ ਸਾਡੇ ਉੱਤੇ, ਕਿ ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਜਿਹਨਾਂ ਲੋਕਾਂ ਨੇ ਗਲਤ ਕੀਤਾ ਆ ਉਹਨਾਂ ਉੱਤੇ ਕਾਰਵਾਈ ਕਰੀਏ, ਪਰ ਕਿਉਂਕਿ ਸਾਡੇ ਪੰਜਾਬ ਦੀ ਬਦਕਿਸਮਤੀ ਆ, ਪਤਾ ਨਹੀਂ ਕਿਹੜੀ ਨਜ਼ਰ ਲੱਗੀ ਵੀ ਆ ਪੰਜਾਬ ਨੂੰ, 78 ਤੋਂ ਮੈਂ ਸੁਣਦਾ ਆਇਆ, 78 ਤੋਂ ਪਹਿਲਾਂ ਵੀ ਦੇਖਿਆ ਆ, ਪਰ ਪੰਜਾਬ ਦਾ ਇੱਕ ਪੰਨੇ ਇੱਕ ਨੌਜਵਾਨ ਮਰਦਾ ਤੁਸੀਂ ਸਾਹਮਣੇ ਸਾਡਾ ਸਿਪਾਹੀ ਮਰ ਜਾਂਦਾ ਆ, ਅਸਲ ਤਾਂ ਮਾਵਾਂ ਦੇ ਪੋਤੀ ਮਰਦੇ ਆ ਨਾ, ਮਰਦੇ ਤਾਂ ਪੰਜਾਬੀ ਹੀ ਆ, ਅਤੇ ਆਪਾਂ ਕਿੱਦਾਂ ਭੁੱਲ ਜਾਂਦੇ ਉਹ ਚੀਜ਼ਾਂ ਨੂੰ, ਮੈਂ ਤਾਂ ਮੇਰੀ ਜਿੰਨੀ ਵੀ ਮੈਂ ਸੱਚੇ ਪਾਤਸ਼ਾਹ ਦੇ ਚਰਨ 'ਚ ਅਰਦਾਸ ਕਰਦਾ, ਮਾਰੇ ਸੱਚੇ ਪਾਤਸ਼ਾਹ ਵਾਹਿਗੁਰੂ, ਅੱਜ ਤੋਂ ਬਾਅਦ ਕਦੇ ਵੀ ਆ ਸੰਦੀਪ ਦੀ ਜਿਹੜੀ ਜਾਣ ਗਈ ਆ ਇਹ ਤਾਂ ਸੱਚੇ ਪਾਤਸ਼ਾਹ, ਪੰਜਾਬ ਦੇ ਲੋਕ, ਪੰਜਾਬ ਦੀ ਨੌਜਵਾਨੀ, ਉਹ ਭਰਾ ਵੀ ਸੇਧ ਲੈਣ ਕਿ ਵੀਰੋ ਕੀ ਲੈ ਜਾਣਾ ਇੱਥੋਂ, ਤੁਸੀਂ ਕਿਹੜੀ ਵਾਹ ਵਾਹੀ ਨੂੰ ਪਏ ਆ ਯਾਰ, ਕਿਹੜੇ ਗੈਂਗਸਟਰ ਕਲਚਰ ਨੂੰ ਪੰਜਾਬ 'ਚ ਪ੍ਰਮੋਟ ਕਰਦੇ, ਗੁਰੂਆਂ ਪੀਰਾਂ ਦੀ ਧਰਤੀ ਹੋਵੇ, ਯੋਧਿਆਂ ਦੀ ਧਰਤੀ ਹੋਵੇ, ਇੱਥੇ ਮਾਫੀਆ ਰਾਜ ਚੱਲੇ ਯਾਰ,
मैदा क्योंकि तो यह सरकार बदलते पहले खत च सी कि पंजाब च इतना कुछ होगा जिद न हा हुला हो पंजाब की जी जवानी है पंजाब का भाईचारा साझ आ खराब हो जे एदू वी का साजिश कोई हो नहीं सकती क्योंकि इन्होंने दिनों में ही यह कतल होना सीगा यह बहुत वही साजिश आ और पंजाब की सरकार ये आद्या साल स्टैप लवे और सख्त एक्शन करे जेडे भी लोग ए साजिश के गुनाहगार आजी सजा दी जाए नंगे किए जाए चेहरे जो जिन्हों लोगों ने संदीप की जान ली आ क्योंकि इन्होंने लोगों ने अगे जाके साडे पंजाब नूं कित्थों तक मान दवाया अज तक हरजीत का कतल होया कि एक्सीडेंट सीगा अज तक सानूं समझ नहीं आई अज तक सानूं यह नहीं पता लगा है कि दीप सुद्धा एक्सीडेंट होकर उसकी जान किदां ली आ क्योंकि साडे को सिस्टम ही कोई नहीं हैगा गा पर एक हथ बन के बेनती है वह भरावो गैंगस्टर बने फिरदे आ गैंगवार करदे फिरदे आ तुसी भी उन्हां मावां दे पुत्तां वर्गे आ तुसी भी मेरे भरावां वर्गे आ किहड़े चक्कर च पए आ यार पंजाब वास्ते लड़ो पंजाब दा पानी खोलिया पंजाब दी जवानी चट्टे च मारती उहदे वास्ते की लड़ना सीगा पंजाब दे हक्कां वास्ते की लड़ना सीगा भरावो अपने नंबर बनाओ ते अपने नाम वास्ते लड़ इह किहड़े नाम भाई ये केड़ी केड़ी प्रधानगी आ किहड़े चक्कर च पै गए तुसी क्योंकि साडे वास्ते तां सानूं सोचो तुसी कि साडे वास्ते रोज वेरी टोए पटदा पिया आ भरावो आप भी जी लड़ लड़के किधर कर रहे अपनी कौम का नुकसान कर रहे हैं आप अपनी कौम बारे नहीं सोचते आप अपने फर्जा बारे नहीं सोचते आप अपने पंजाब बारे नहीं सोचते भीरो आप कि राह पै गए हैं कबड्डी खिडारी हो गया भलवान हो गया चलो हम साधन तो पता नहीं क्या साध असली के नकली आ पर साध भी परमात्मा सच्चे पातशाह की कृपा के बिना नहीं बन सकता गा खिडारी भी कि सच्चे पातशाह की साधना के बिना ओरी भगती ओरी कृपा के बिना नहीं बन सकता गा जे कोई चंगा पोलीटिशियन अगे कहते सियाने सियासतदान भी अगे सच्चे पातशाह हम तो घर घर बैठे ना जो लुट्टू बैठे आ इन की गल नहीं करता मैं जेडे चंगे लोग आ जे ये जे खिलाड़ी है जेडे जे मैं तो सरकार को जो बाकी मंड वर्गे लोग है जे जे गलत बोलते हैं कौम जो वैर पाते भाईचारक साझ खत्म करते हैं इनकी सब की सिक्योरिटी वार्थ लैके जिसे किसी पिंड टूरनामेंट होंगे आ उस इलाके का एस एच ओ उत्थे आपकी सिक्योरिटी दे कबड्डी खिलाड़ियों सुरक्षा दी जाए क्योंकि इन्होंने लोगों ने साडे पंजाब का नाम रोशन किया साडी खेल कबड्डी गोरे खेडन लाते काले खेडन लाते यार असी पंजाब की जमीन के उत्ते इधर गोलियां मार रहे हैं भरावो सोचो कि अज उस मां के उत्ते की बीती होनी है जिहदा स्टार पुत तुसीं ढेर करके रख दिता ग्राउंड दे विच क्योंकि ये लोग मैं क्योंकि मैनू नहीं पता गा उहदी की दुश्मनी होगी पर यह लोग साध लोग होंगे यार मैनू नहीं लगता गा कि कोई कबड्डी खिलाड़ी किसी को माड़ा कह सकता है ना मेरे ना जीत हराज वर्गे लोग रिमते हराज वर्गे साडे पिंडां दे लोग जुड़े रहे मेरे प्यार करते रहे अज तक मैं नहीं देखा कितने यार किसी नूं उच्ची आवाज च बोलदे हो लोग ते हाथ बन के बेनती है पंजाब सरकार नूं भगवंत मान नूं कि भाई जी कोई चंगा जिहा गृह मंत्री बनाए जो कि जिहड़ा इन्हां कतलां दीआं चंगीआं जांचां करवा के पंजाब नूं इंसाफ दी राह ते लैके जाए जो क्योंकि बहुत भुगत रहा पंजाब दी जवानी पंजाब दे गैंगस्टर पंजाब दे जे मरे ते गैंगस्टर मरे तां पंजाब दे मरे क्योंकि गैंगस्टर बनाए किन्हां ने अज पता नहीं मैनूं किहड़े राह तुरे पए लोक किहड़ी वाह वाही नूं पए वे आ यार हाथ बन के हजे बेनती मुड़े आओ भरावो मुड़े आओ क्योंकि हजे भी इन्ना क्योंकि इन्ना राहों के उत्ते जिंदगी का कोई ठिकाना नहीं हैगा गा अज भी मैं बेनती करता कि मुड़ के आओ अपने मावां दियां उन्हां कुखां नूं उन्हां दुद्धां नूं यार संभालो जिहड़ी जे लड़ना पंजाब वास्ते लड़ो पंजाब दे नाल हुंदे विचकले वास्ते लड़ो अपनी कौम नाल होरे धक्के वास्ते लड़ो उह तां मैं तुहानूं समझ आवे साडे किसानी संघर्श विच किन्ना बड़ा योगदान दित्ता इस भरा ने संदीप का योगदान बाकी जो कबड्डी खेल हों कि योगदान सगा आप भुल नहीं सकते उस चीज़ को मैं सब का धन्यवाद करता हूँ पर जे ये लोग आहड़ी मानसिकता और कि सोच के नाल अज ये काम किया मैं समझ नहीं आती कि बेहद दुख बेहद अफसोस और एक अरदास सच्चे पातशाह के चरणों में के मारे सच्चे पातशाह ठंड वरता मेहर करके पंजाब दे विच इदां दा कुछ भी ना होवे कि साडा क्योंकि मां हर एक दा पुत स्टार हुंदा आ भावें कोई किड्डा संदीप दा चलो ना आ वर्ल्ड दे विच लोग जानदे उहनू पर हर मां दा पुत स्टार है उहदे वास्ते क्योंकि जिहड़ा भी मर गया उहने मुड़ के वापस नहीं आउणा चाहे उह गैंगस्टर मरे तो चाहे कोई पुलिस वाला मरे चाहे कोई खिलाड़ी मरे तो चाहे कोई बाबा मरे तो चाहे कोई दीप सिद्धू वर्गा आम बंदा जिहड़ा लोगों को जगाउंदा होवे वह मर जाए पर यह चीज़ां पंजाब दे कदे भी पूरियां नहीं होनियां गईआं जिहड़े घाटे पंजाब ने पिछे पए आ सहे आ चलो बर्दाश्त तो बाहर आ पर हुण अगे वीरो परमात्मा दे चरणां च अरदास बेनती करो कि सच्चे पातशाह परमात्मा गा इदां दी कोई घटना पंजाब च ना घटे क्योंकि सरकारां आउंदियां जांदियां रहिंदियां लीडर भी अपने आप ते सबर करन संकोच करन क्योंकि इन्हां लोकां ने मैं तां उन्हां लोकां नूं वी कहना चाहुंदा जिहड़े जिंदाबाद करदे फिरदे आ भाई इन्हां दे कोई पुत नहीं मरे कोई भतीजे नहीं मरे इहदा कुछ नहीं मरिया कदे भी जे बंब ब्लास्ट पंजाब च हो सकदे आ ना सब कुछ हो जांदा पंजाब दे विच
ਪੰਜਾਬ ਚ ਕੀ ਨਹੀਂ ਹੁੰਦਾ ਗਾ, ਸਭ ਕੁਛ ਹੋਇਆ ਪੰਜਾਬ ਦੇਖਿਆ ਆਪਾਂ ਨੇ, ਪਰ ਕੌਣ ਕਰਦੇ ਆ, ਕੌਣ ਕਰਵਾਉਂਦੇ ਆ, ਅੱਜ ਤੱਕ ਕਦੇ ਨੰਗੇ ਨਹੀਂ ਹੋਏ ਗੇ। ਪੰਜਾਬ ਚ ਅੱਤਵਾਦ ਰਿਹਾ, ਕਿਹਨੇ ਪਲੋਸਿਆ, ਕਿਹਨੇ ਪਾਲਿਆ, ਅੱਜ ਤੱਕ ਕਦੇ ਨੰਗਾ ਨਹੀਂ ਹੋਇਆ ਗਾ। ਬੇਸ਼ੱਕ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਖੁੰਡਾਂ ਦੇ ਚਰਚਾ ਹੁੰਦੀ ਆ, ਪਰ ਕਦੇ ਦਿੱਲੀ ਦੇ ਗਲਿਆਰਿਆਂ ਵਿੱਚ ਵੀ ਕਦੇ ਚਰਚਾ ਹੋਊਗੀ ਉਹਦੀ, ਕਦੇ ਚੰਡੀਗੜ੍ਹ ਦੇ ਗਲਿਆਂ ਵਿੱਚ ਚਰਚਾ ਹੋਊਗੀ। ਪਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਇਨਸਾਨੀਅਤ ਨਾ ਮਾਰੋ, ਕਿਉਂਕਿ ਜੇ ਅੱਜ ਕਿਸੇ ਸਾਧ ਨੂੰ ਮਾਰਦੇ ਹਾਂ, ਜੇ ਚੰਗਾ ਸੰਤ ਮਾਰਦੇ ਆ, ਚੰਗਾ ਕੋਈ ਕਬੱਡੀ ਖਿਡਾਰੀ ਮਾਰਦੇ ਹਾਂ, ਤੇ ਸਾਨੂੰ ਕਦੇ ਵੀ ਲੋਕਾਂ ਨੇ, ਪਰਮਾਤਮਾ ਨੇ ਮਾਫ਼ ਨਹੀਂ ਕਰਨਾ ਗਾ। ਉਹ ਦਾਦੇ ਦੀ ਕਚਹਿਰੀ ਵਿੱਚ ਇਨਸਾਫ਼ ਹੋਊਗਾ, ਇਹ ਨਹੀਂ ਕਿ ਨਹੀਂ ਹੋਊਗਾ, ਕਿਉਂਕਿ ਜੋ ਗਲਤ ਕਰਦਾ ਆ ਉਹਨੂੰ ਗਲਤ ਹੀ ਕਹਿਣਾ ਚਾਹੀਦਾ ਆ। ਇਹ ਕਤਲ ਕਦੇ ਕਿਸੇ ਹਾਲਤ ਵਿੱਚ ਵੀ, ਭਾਵੇਂ ਕਿੱਡਾ ਵੀ ਕੋਈ ਵੈਰ ਹੋਵੇ, ਕਦੇ ਠਹਿਰਾ ਜਾਇਜ਼ ਨਹੀਂ ਠਹਿਰਾ ਜਾ ਸਕਦਾ, ਕਿਉਂਕਿ ਸੰਦੀਪ ਵਰਗਾ ਨਰਮ ਬੰਦਾ, ਜਿਹੜਾ ਠੰਡਾ ਬੰਦਾ, ਉਹਨੂੰ ਏਦਾਂ ਦੀ ਮੌਤ ਦਿੱਤੀ ਜਾਣੀ ਬੇਹੱਦ ਅਫਸੋਸ ਆ। ਔਰ ਮੈਂ ਪੰਜਾਬ ਸਰਕਾਰ ਤੋਂ ਫਿਰ ਇੱਕ ਵਾਰੀ ਮੰਗ ਕਰਦਾ ਹਾਂ ਕਿ ਜਦੋਂ ਵੀ ਤੁਸੀਂ ਪਾਵਰ 'ਚ ਆਉਣਾ, ਜਦੋਂ ਤੁਸੀਂ ਸਹੁੰ ਚੱਕਦੇ ਆ, ਸਭ ਤੋਂ ਪਹਿਲਾਂ ਇਹਨਾਂ ਦੇ ਇਹ ਜਿਹੜੇ ਕਤਲ ਆ, ਗੁਰਨਾਥ ਨੂੰ ਔਰ ਖਾਸ ਕਰਕੇ ਬਾਈ ਤੈਨੂੰ ਬੇਨਤੀ ਆ ਕਿ ਤੂੰ ਕਬੱਡੀ ਦੇ ਵਿੱਚੋਂ ਨਿਕਲਿਆ, ਤੈਨੂੰ ਮਾਰੇ ਸੱਚੇ ਪਾਤਸ਼ਾਹ ਨੇ ਕਬੱਡੀ ਦੇ ਕਰਕੇ ਅੱਜ MLA ਬਣਾਇਆ ਆ। ਖਾਸ ਕਰਕੇ ਅੱਜ ਤੋਂ ਬਾਅਦ ਪੰਜਾਬ 'ਚ ਕੋਈ ਇੱਦਾਂ ਦਾ ਕਤਲ ਨਾ ਹੋਵੇ ਕਿ ਜਿਹੜਾ ਅਣਾਈ ਮੌਤ ਬੰਦਾ ਘਰੋਂ ਜਾਵੇ ਔਰ ਮੁੜ ਕੇ ਵਾਪਸ ਨਾ ਆਵੇ। ਸਭ ਦਾ ਦਿਲੋਂ ਧੰਨਵਾਦ, ਅਰਦਾਸ ਬੇਨਤੀ ਕਰੋ ਜੋ ਉਸ ਭਰਾ ਵਾਸਤੇ, ਉਹਨਾਂ ਮਾਪਿਆਂ ਵਾਸਤੇ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਹਿੰਮਤ ਦੇਵੇ, ਕਿਉਂਕਿ ਇੱਦਾਂ ਦੇ ਬੁਰਜੀ ਵਰਗੇ ਪੁੱਤ ਦੀ ਵਿਛੋੜਾ ਸਹਿਲਣਾ ਬਹੁਤ ਔਖਾ ਹੁੰਦਾ ਆ, ਬਹੁਤ ਦਰਦ ਹੁੰਦਾ। ਕਿ ਆਪਾਂ ਦੇਖੋ ਕਿਤੇ ਦੁਨਿਆਵੀ ਸਾਂਝੇ ਹਾਂ, ਜਿੰਨੇ ਭਰਾ ਆਪਾਂ ਜੁੜੇ ਇੱਕ ਦੂਜੇ ਦੇ ਨਾਲ, ਦੁਨਿਆਵੀ ਸਾਂਝਾਂ ਆਪਣੀਆਂ, ਆਪਣੇ ਵਾਸਤੇ ਇਹ ਸਹਿਬ ਛੋੜਾ ਆ ਅਤੇ ਪਰਿਵਾਰ ਦੇ ਵਾਸਤੇ, ਉਹਦੇ ਸੰਗੀ ਸਾਥੀਆਂ ਵਾਸਤੇ, ਮਾਂ ਖੇਡ ਕਬੱਡੀ ਵਾਸਤੇ ਕਿੱਡਾ ਵੱਡਾ ਦਰਦ ਆ ਇਸ ਟਾਈਮ ਦੇ ਉੱਤੇ, ਕਿੱਡਾ ਵੱਡਾ ਦਿਖਾ ਦਿਆ ਕਿ ਪੰਜਾਬ ਵਿੱਚ ਇੱਕ ਟਾਈਮ ਦੇ ਉੱਤੇ ਅੱਜ ਅਸੀਂ ਬਦਲਾਅ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਇੱਕ ਨਵੀਂ ਸੋਚ ਕੰਮ ਕਰਨ ਲੱਗੀ ਆ, ਪਰ ਅੱਜ ਵੀ ਘਟੀਆ ਮਾਨਸਿਕਤਾ ਦੇ ਲੋਕ ਪੰਜਾਬ 'ਚ ਹਜੇ ਵੀ ਹੈਗੇ ਆ। ਔਰ ਪੰਜਾਬ ਦੀ ਨਵੀਂ ਸਰਕਾਰ ਨੂੰ ਚਾਹੀਦਾ ਕਿ ਲੋਕਾਂ ਨੇ ਉਮੀਦਾਂ ਬਹੁਤ ਲਈਆਂ, ਆਸਾਂ ਬਹੁਤ ਲਈਆਂ, ਖਾਸ ਕਰਕੇ ਤੁਸੀਂ ਇੱਥੋਂ ਆਪਣੀ ਨੀਂਹ ਰੱਖੋ ਕਿ ਪੰਜਾਬ ਦੀ ਜਿਹੜੀ ਨੌਜਵਾਨੀ ਆ ਉਹਨੂੰ ਵੀ ਸਮਝਾਓ, ਜਿਹੜੇ ਕਿਰਾਏ ਪਏ ਆ ਉਹਨਾਂ ਨੂੰ ਮੋੜ ਕੇ ਲਿਆਓ। ਗੋਲੀ ਕੋਈ ਕਿਸੇ ਚੀਜ਼ ਦਾ ਹੱਲ ਨਹੀਂ ਹੈਗਾ ਗਾ, ਕਿਉਂਕਿ ਗੋਲੀ ਲੱਗ ਤਾਂ ਜਾਂਦੀ, ਗੋਲੀ ਉਹ ਸਾਡਾ ਭਰਾ ਲੈ ਗਈ, ਅਤੇ ਜਿਹੜੇ ਬਾਕੀ ਦੇ ਭੈਣ ਭਰਾ ਵੀ ਜਿਹਨਾਂ ਨੇ ਚਲਾਈ ਆ, ਅਤੇ ਬਚਣਾ ਤੁਸੀਂ ਵੀ ਨਹੀਂ ਮਿੱਤਰੋ, ਕਿ ਤੁਸੀਂ ਬਚੋਗੇ, ਠੀਕ ਹੈ ਨਾ। ਅੱਜ ਜੇ ਤੁਸੀਂ ਇਹਨੂੰ ਮਾਰਿਆ ਆ, ਕੱਲ੍ਹ ਨੂੰ ਕੋਈ ਤੁਹਾਨੂੰ ਮਾਰ ਦੂਗਾ, ਤੁਹਾਡੇ ਭਰਾ ਨੂੰ ਮਾਰ ਦੂਗਾ, ਇੱਦਾਂ ਹੀ ਲੜ ਕੇ ਮਰਦੇ ਰਹਾਂਗੇ ਆਪਾਂ। ਇਹ ਪੰਜਾਬ ਵਾਸਤੇ ਕਿਸੇ ਕੀਮਤ ਦੇ ਉੱਤੇ ਆਪਾਂ ਠੀਕ ਨਹੀਂ ਕਰ ਸਕਦੇ ਗੇ। ਬੇਸ਼ੱਕ ਮੈਂ ਤੁਹਾਨੂੰ ਜਾਣਦਾ ਤਾਂ ਤੁਸੀਂ ਮੈਨੂੰ ਨਹੀਂ ਜਾਣਦੇ, ਪਰ ਤੁਹਾਨੂੰ ਇੱਕੋ ਹੀ ਬੇਨਤੀ ਕਰਦਾ, ਜਿਹੜੇ ਵੀ ਇਸ ਰਾਹ ਤੁਰੇ ਆ, ਤੁਸੀਂ ਦੇਖੋ ਪੰਜਾਬ ਦੇ ਕਿੰਨੇ ਮੁੰਡੇ ਵਿੱਕੀ ਮਿੱਧੂ ਖੇੜੇ ਦੀ ਕਤਲ ਹੋਇਆ, ਠੀਕ ਹੈ ਨਾ। ਅਤੇ ਸਾਡੇ ਜਿਹੜੇ ਇਹ ਲੋਕ, ਅਕਾਲੀ ਦਲ ਦੇ ਲੋਕ ਸੀਗੇ, ਇਹਨਾਂ ਲੋਕਾਂ ਨੇ ਉਸ ਦਿਨ ਦੇ ਟਿਕਟਾਂ ਮੰਡੀਆਂ ਅਤੇ ਲੱਡੂ ਵੰਡ ਕੇ ਜਸ਼ਨ ਮਨਾਏ। ਇਹਨਾਂ ਨੂੰ ਇਹ ਗੱਲ ਭੁੱਲ ਗਈ ਕਿ ਸਾਡੀ ਪਾਰਟੀ ਦਾ ਇੱਕ ਸਿਰਖੜ ਆਗੂ ਸੀ ਵਿੱਕੀ ਮਿੱਧੂ ਖੇੜਾ, ਪਰ ਇਹਨਾਂ ਲੋਕਾਂ ਵਾਸਤੇ ਕੋਈ ਫਰਕ ਨਹੀਂ ਗਾ। ਇਹਨਾਂ ਲੋਕਾਂ ਵਾਸਤੇ ਸਿਰਫ ਚੰਦ ਵੋਟਾਂ ਅਤੇ ਚੰਦ ਆਪਣੇ ਨਿੱਜੀ ਸਵਾਰਥ ਵੀਰੋਂ ਆਪਾਂ ਜਿਹਨਾਂ ਵਿੱਚ ਲੜਦੇ ਫਿਰਦੇ ਹਾਂ, ਕਿਉਂਕਿ ਇਹਦੇ ਪਿੱਛੇ ਵੀ ਕੋਈ ਇੱਦਾਂ ਦੀ ਵਜ੍ਹਾ ਹੀ ਹੋਣੀ ਆ ਜਿਹੜੀ ਸਾਹਮਣੇ ਆਜੂਗੀ ਕੋਈ ਟਾਈਮ ਤੱਕ। ਪਰ ਬੇਹੱਦ ਅਫਸੋਸ ਆ ਕਿ ਐਡਾ ਵੱਡਾ ਖਿਡਾਰੀ ਬਾਅਦ 'ਚ ਪੈਦਾ ਨਹੀਂ ਹੋਣਾ। ਉਸ ਮਾਂ ਦਾ ਦੁੱਖ, ਉਸ ਭਰਾਵਾਂ ਦਾ ਦੁੱਖ, ਔਰ ਮਾਂ ਬੇਟ ਖੇਡ ਕੇ ਕਬੱਡੀ ਨੂੰ ਜਿਹੜਾ ਘਾਟਾ ਪਿਆ ਆ, ਇਹ ਕਦੇ ਪੂਰਾ ਨਹੀਂ ਹੋਣਾ ਗਾ। ਸੰਦੀਪ ਵਰਗੇ, ਹਰਜੀਤ ਬਾਜੇ ਖਾਨੇ ਵਰਗੇ, ਦੀਪ ਸਿੱਧੂ ਵਰਗੇ ਲੋਕ ਘਰ ਘਰ ਰੋਜ਼ ਨਹੀਂ ਜੰਮਦੇ ਗੇ, ਕਿਤੇ ਸਾਲਾਂ ਬਾਅਦ, ਸਦੀਆਂ ਬਾਅਦ ਇਹ ਸੋਚਾਂ, ਇਹ ਜਿਹੜੇ ਜਜ਼ਬੇ ਪੈਦਾ ਹੁੰਦੇ ਆ ਬਾਈ, ਹੱਥ ਬੰਨ ਕੇ ਬੇਨਤੀ ਆ, ਜਿਹੜੇ ਤੁਸੀਂ ਤੁਰੇ ਆ ਇਹਨਾਂ ਰਾਹਾਂ ਉੱਤੇ ਵਾਪਸ ਮੁੜਿਓ। ਆਪਣੀਆਂ ਮਾਵਾਂ ਨੂੰ ਸੰਭਾਲੋ, ਆਪਣੇ ਪਰਿਵਾਰਾਂ ਨੂੰ ਸੰਭਾਲੋ, ਆਪਣੇ ਪੰਜਾਬ ਨੂੰ ਸੰਭਾਲੋ। ਜੇ ਲੜਨਾ ਆ ਪੰਜਾਬ ਵਾਸਤੇ ਲੜੋ, ਪੰਜਾਬ ਦੇ ਹੱਕਾਂ ਵਾਸਤੇ ਲੜੋ ਬਾਈ, ਆਪਣਾ ਵਾਰ ਵਾਰ ਧੱਕੇ ਹੋ ਰਹੇ ਸਾਡੀ ਕੌਮ ਨਾਲ, ਉਹਦੇ ਵਾਸਤੇ ਲੜੋ। ਜੇ ਲੜਨ ਦਾ ਹੀ ਸ਼ੌਂਕ ਆ, ਜੇ ਮਰਨ ਦਾ ਹੀ ਸ਼ੌਂਕ ਆ, ਤੇ ਗੋਲੀ ਨਾਲ ਕਿਉਂ ਮਰਨਾ ਆ? ਆਪਣੇ ਹੱਕਾਂ ਵਾਸਤੇ ਲੜਦੇ ਸ਼ਹੀਦ ਖਵਾਓ ਨਾ। ਇੱਦਾਂ ਕਿਉਂ ਕਿਸੇ ਨੂੰ ਇੱਦਾਂ ਦੀ ਖੇਡ ਵਿੱਚ ਤੁਸੀਂ ਕਿਹੜੀ ਕੀ ਵਾਹਵਾ ਦੱਸੋ? ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਕਿ ਮੈਂ ਕਿਹੜਾ ਸ਼ਬਦ ਬੋਲਾਂ ਉਹਨਾਂ ਲੋਕਾਂ ਵਾਸਤੇ, ਔਰ ਕਿਹੜੀ ਗੱਲ ਕਹਾਂ ਯਾਰ ਮੈਂ। ਇਹਦੇ ਵਿੱਚ ਬਹੁਤ ਵੱਡੀ ਮੈਨੂੰ ਸਾਜਿਸ਼ ਦੀ ਬੋਹ ਆਉਂਦੀ ਆ, ਕਿਉਂਕਿ ਇਹ ਬਹੁਤ ਵੱਡੀ ਗੱਲ ਆ ਕਿ ਸੰਦੀਪ ਦੀ ਖੇਡ ਦੇ ਕਬੱਡੀ ਟੂਰਨਾਮੈਂਟ ਦੇ ਉੱਤੇ ਗੋਲੀ ਮਾਰ ਕੇ ਮੌਤ ਹੋ ਜਾਣੀ, ਪੂਰੇ ਸਮੂਹ ਕਬੱਡੀ ਜਗਤ ਨੂੰ ਹਿਲਾ ਕੇ ਰੱਖ ਦੂਗੀ। ਪੂਰੇ ਵਰਲਡ ਦੇ ਵਿੱਚ ਸਾਡੇ ਜਿਹੜੇ ਭੈਣ ਭਰਾ ਬੈਠੇ ਉਹ ਸੁੰਨ ਹੋ ਗਏ ਆ ਖਬਰ ਸੁਣ ਕੇ ਕਿ ਬਣਿਆ ਕੀ ਆ, ਇਹ ਪੰਜਾਬ 'ਚ ਹੋ ਕੀ ਰਿਹਾ ਆ। ਕੁਝ ਦਿਨ ਪਹਿਲਾਂ 20-25 ਗਊਆਂ ਦੇ ਸਿਰ ਦੇ ਕਤਲ ਕੀਤੇ ਗਏ, ਇਹ ਕਿਹੜੇ ਪਾਸੇ ਨੂੰ ਇਸ਼ਾਰਾ ਕਰਦਾ? ਪੰਜਾਬ ਕਿੱਧਰ ਨੂੰ ਤੁਰ ਰਿਹਾ ਆ? ਇਹ ਚੀਜ਼ਾਂ ਬਾਅਦ ਵਿੱਚ ਸਾਨੂੰ ਦੁੱਖ ਦੇਣਗੀਆਂ। ਹੁਣ ਸਮਝੋ, ਹੁਣ ਸੰਭਲ ਜਾਓ, ਕਿਉਂਕਿ ਪੰਜਾਬ 'ਚ ਸਰਕਾਰ ਬਦਲਦੀ ਬਦਲਦੀ ਕੁਝ ਟਾਈਮ ਤਾਂ ਲਊਗਾ, ਕੁਝ ਉਹਨਾਂ ਨੂੰ ਟਾਈਮ ਚਾਹੀਦਾ ਸਿਸਟਮ ਸੈੱਟ ਕਰਨ ਵਾਸਤੇ ਵੀ, ਕਿਉਂਕਿ ਲੋਕਾਂ ਨੇ ਆਸਾਂ ਉਮੀਦਾਂ ਬਹੁਤ ਲਾਈਆਂ। ਪਰ ਇਹ ਲੋਕ ਆ ਜਿਹੜੇ ਉਹਨਾਂ ਨੂੰ ਕੰਮ ਨਹੀਂ ਕਰਨ ਦੇਣਗੇ, ਇਹ ਲੋਕ ਇੱਦਾਂ ਹੀ ਉਲਝਾਉਣਗੇ। ਇਹ ਪੂਰੀ ਉਮੀਦ ਸੀਗੀ ਕਿ ਇਹ ਪੰਜਾਬ 'ਚ ਕੁਝ ਵੱਡਾ ਹੋਊਗਾ, ਕਿਉਂਕਿ ਆਪਾਂ ਇਹ ਗੱਲਾਂ ਦੇਖੋ ਤੁਸੀਂ ਕਿ ਕਿਉਂਕਿ ਇਹ ਚੀਜ਼ਾਂ ਦੁੱਖ ਦਿੰਦੀਆਂ ਆ ਜਦੋਂ ਵੀ ਇੱਦਾਂ ਦੀ ਸੱਟ ਲੱਗਦੀ ਆ।
ਤੇ ਮੇਰੀ ਦਿਲੋਂ ਅਰਦਾਸ ਉਸ ਭਰਾ ਵਾਸਤੇ ਉਸ ਪਰਿਵਾਰ ਵਾਸਤੇ ਕਿ ਸੱਚੇ ਪਾਤਸ਼ਾਹ ਪਰਮਾਤਮਾ ਇਹ ਕਹਿਰ ਦੀ ਮੌਤ ਆ, ਇਹ ਕਹਿਰ ਹੋਇਆ ਆ, ਮੰਨਣਾ ਪਾਣਾ ਬਹੁਤ ਔਖਾ ਆ, ਪਰ ਵਾਹਿਗੁਰੂ ਪਰਮਾਤਮਾ ਆਪਣੇ ਚਰਨਾਂ ਚ ਵੀਰ ਨੂੰ ਨਿਵਾਸ ਦੇਈ, ਪਿੱਛੇ ਪਰਿਵਾਰ ਨੂੰ, ਯਾਰਾਂ ਦੋਸਤਾਂ ਨੂੰ, ਮਾਂ ਖੇਡ ਕਬੱਡੀ ਨੂੰ ਇੱਕ ਹੌਸਲਾ ਇੱਕ ਹਿੰਮਤ ਦੇਵੀ ਕਿ ਉਹ ਇਸ ਦੁਖਾਂਤ ਦੇ ਵਿੱਚੋਂ ਬਾਹਰ ਨਿਕਲ ਆ ਸਕਣ। ਮੈਂ ਦਿਲੋਂ ਉਹਨਾਂ ਭਰਾਵਾਂ ਨੂੰ ਫਿਰ ਬੇਨਤੀ ਕਰਦਾ ਕਿ ਵਾਪਸ ਮੁੜੋ ਵੀਰੋ, ਕਿਹੜੇ ਰਾਹ ਪੈ ਗਏ ਆ, ਵਾਪਸ ਮੁੜੋ, ਪੰਜਾਬ ਵਾਸਤੇ ਮੁੜੋ, ਪੰਜਾਬ ਵਾਸਤੇ ਲੜੋ। ਪੰਜਾਬ ਦੀ ਸਰਕਾਰ ਨਵੀਂ ਨਵੀਂ ਬਣੀਆਂ, ਬਹੁਤ ਆਸਾਂ ਉਮੀਦਾਂ ਆ, ਜਿਹੜੇ ਵਿਰੋਧੀ ਸਾਜ਼ਿਸ਼ਾਂ ਕਰ ਰਹੇ ਆ ਨਾ, ਉਹਨਾਂ ਨੂੰ ਵੀ ਬੇਨਤੀ ਆ ਕੋਈ ਕੁਛ ਕਰਨ ਦਿਓ। ਆਪ ਤਾਂ ਕੁਛ ਕੀਤਾ ਨਹੀਂ ਗਾ, ਆਪ ਤਾਂ ਬੰਬ ਧਮਾਕੇ ਕਰਵਾਏ, ਗੈਂਗਸਟਰ ਬਣਾਏ, ਇਹੀ ਕੁਛ ਕੀਤਾ ਤੁਸੀਂ ਹੁਣ ਤੱਕ 73 ਸਾਲਾਂ ਵਿੱਚ ਵੀ, ਜਦੋਂ ਜੀ ਕੀਤਾ ਜਿਹਨੂੰ ਮਰਜ਼ੀ ਅੱਤਵਾਦੀ ਬਣਾਤਾ, ਜਿਹਨੂੰ ਮਰਜ਼ੀ ਗੈਂਗਸਟਰ ਬਣਾਤਾ, ਕੋਈ ਬੰਦਾ ਤਾਂ ਚੰਗਾ ਬਣਾਇਆ ਨਹੀਂ ਗਾ, ਕੋਈ ਇਨਸਾਨ ਤਾਂ ਚੰਗਾ ਬਣਾਇਆ ਨਹੀਂ ਗਾ, ਕੋਈ ਪਲੇਅਰ ਤਾਂ ਚੰਗਾ ਬਣਾਇਆ ਨਹੀਂ ਗਾ, ਪਰ ਕੋਈ ਦੇਸ਼ ਭਗਤ ਤਾਂ ਚੰਗਾ ਬਣਾਇਆ ਨਹੀਂ। ਜੇ ਤੁਸੀਂ ਬਣਾਏ ਆ ਤੇ ਕਰਪਟ ਬੇਈਮਾਨ ਤੇ ਸਾਨੂੰ ਗੈਂਗਸਟਰ, ਪੰਜਾਬ ਦੀ ਜਵਾਨੀ ਕਿਹੜੇ ਦਾ ਤੋੜ ਦਿੱਤੀ। ਦਿਲੋਂ ਦੁਖਿਆ ਤਾਂ ਬੋਲਿਆ ਬਾਈ, ਉਹਨਾਂ ਭਰਾਵਾਂ ਨੂੰ ਬੇਨਤੀ ਆ ਕਿ ਮੁੜੋ ਯਾਰ, ਪੰਜਾਬ ਵੱਲ ਨੂੰ ਮੁੜੋ, ਔਰ ਪੰਜਾਬ ਦੀ ਸਰਕਾਰ ਤੋਂ ਬੇਨਤੀ ਆ ਕਿ ਇਹ ਚੀਜ਼ਾਂ ਦੇ ਜਿਹੜੇ ਇਨਸਾਫ ਆ, ਪੰਜਾਬ ਦੀ ਜਿਹੜੀ ਗਰਾਊਂਡ ਦੇ ਵਿੱਚ ਇਹ ਕਤਲ ਹੋਇਆ ਆ, ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹਦਾ ਇਨਸਾਫ ਹੋਵੇ। ਅਰਵਿੰਦਰ ਭਲਵਾਨ ਦੇ ਕਤਲ 'ਚ ਕੈਪਟਨ ਟੰਗ ਦਿੰਦਾ ਤੇ ਅੱਜ ਤੱਕ ਇਹ ਚੀਜ਼ਾਂ ਸਾਨੂੰ ਦੇਖਣ ਨੂੰ ਨਾ ਮਿਲਦੀਆਂ, ਕਿਉਂਕਿ ਜਦੋਂ ਕਿਸੇ ਵੀ ਚੀਜ਼ ਦਾ ਤੁਸੀਂ ਇਨਸਾਫ ਨਹੀਂ ਕਰਦੇ, ਗੁਰੂ ਗ੍ਰੰਥ ਸਾਹਿਬ ਮਹਾਂ ਸੱਚੇ ਪਾਤਸ਼ਾਹ ਦੀ ਬੇਅਦਬੀ ਇਨਸਾਫ ਨਹੀਂ ਹੋਇਆ ਤੇ ਵਾਰ ਵਾਰ ਬੇਅਦਬੀਆਂ ਹੋ ਰਹੀਆਂ ਆ। ਜੀ ਇੱਕ ਕਾਂ ਮਾਰ ਕੇ ਟੰਗਿਆ ਹੁੰਦਾ ਤੇ ਬੇਅਦਬੀ ਹੁੰਦੀ ਨਹੀਂ ਸੀ ਵਾਪਸ, ਜੇ ਇੱਕ ਵਾਰੀ ਸਿੱਖਾਂ ਤੇ ਗੋਲੀਆਂ ਚੱਲੀਆਂ, ਜੇ ਸਿੱਖਾਂ ਤੇ ਹੁਣ ਵੀ ਕੁੱਟ ਪੈਂਦੀ ਆ ਤੇ ਫਿਰ ਕੀ ਕਹਿ ਸਕਦੇ ਆਪਾਂ। ਇੱਕ ਜਿਹੜੀ ਬੀਬੀ ਤੁਹਾਡੀ ਹਾਰੀ ਵੀ MLA ਡਿਊਟੀ ਦੇ ਬੈਠੇ, ਵਰਦੀ ਵਿੱਚ ਬੈਠੇ ਪੁਲਿਸ ਮੁਲਾਜ਼ਮ ਨੂੰ ਚਪੇੜ ਮਾਰਨ ਦੀ ਗੱਲ ਕਰਦੀ ਆ, ਇਹ ਜਿਹੀਆਂ ਚੀਜ਼ਾਂ ਭਗਵੰਤ ਮਾਨ ਜੀ ਰੋਕੋ, ਕਿਉਂਕਿ ਪੰਜਾਬ ਤਾਂ ਹੁਣ ਤੁਸੀਂ ਦੇਖਦਾ ਆ, ਦਿਖਾ ਤਾਂ ਸਾਡਾ ਤਾਂ ਅਸੀਂ ਤਾਂ ਬਹੁਤ ਜਰ ਲਿਆ, ਤੁਸੀਂ ਵੀ ਇੱਥੋਂ ਗਏ ਆ ਸਾਡੇ ਵਿੱਚੋਂ, ਤੇ ਸਾਈਂ ਤੁਹਾਨੂੰ ਬੇਨਤੀ ਕਰ ਸਕਦੇ ਹਾਂ ਕਿ ਇਹ ਚੀਜ਼ਾਂ ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਨਾ ਉਜਾੜ ਉੱਜਣ ਲੱਗੇ ਤੋਂ, ਇੱਦਾਂ ਦਾ ਸਰਕਾਰ ਕੋਈ ਉਪਰਾਲਾ ਕਰੇ, ਕਿਉਂਕਿ ਇਹ ਚੀਜ਼ਾਂ ਸਾਡੇ ਵਾਸਤੇ ਤਾਂ ਦੇਖੋ, ਅਜੇ ਦੀਪ ਸਿੱਧੂ ਦੀ ਮੌਤ ਦੀ ਗੁੱਥੀ ਸੁਲਝੀ ਨਹੀਂ ਗਈ, ਉਹਦਾ ਮੌਤ ਕੱਲ ਵੀ ਉਹ ਕੁੜੀ ਦੇ ਬਿਆਨਾਂ ਨੇ ਹੋਰ ਉਲਝਾ ਕੇ ਰੱਖ ਦਿੱਤਾ ਕਿ ਦੀਪ ਦਾ ਕਤਲ ਆ, ਕਿ ਦੀਪ ਦੀ ਕੋਈ ਸਾਜਿਸ਼ ਆ, ਕੀ ਹੋਇਆ ਪੰਜਾਬ ਦੇ ਵਿੱਚ। ਬੇਹੱਦ ਦੁੱਖ, ਬੇਹੱਦ ਅਫਸੋਸ ਦੇ ਨਾਲ ਅੱਜ ਲਾਈਵ ਕਰਨੀ ਪਈ, ਕਿਉਂਕਿ ਮਾਂ ਖੇਡ ਕਬੱਡੀ ਨੂੰ ਪਿਆਰ ਕਰਦੇ ਹਾਂ, ਕਬੱਡੀ ਸਾਡੇ ਪੰਜਾਬੀਆਂ ਦੀ ਜਿੰਦ ਜਾਨ ਆ, ਤੇ ਸਾਡੇ ਭਰਾਵਾਂ ਨੇ ਬੜੀ ਤਕੜੀ ਮਿਹਨਤ ਕੀਤੀ ਆ ਇਹਨੂੰ ਵਰਲਡ ਵਾਈਡ ਲਿਜਾਣ ਵਾਸਤੇ, ਔਰ NRA ਭਰਾਵਾਂ ਨੇ ਬਹੁਤ ਕੋਸ਼ਿਸ਼ ਕੀਤੀ ਆ ਕਿ ਟੂਰਨਾਮੈਂਟ ਕਰਵਾ ਕੇ ਆਪਣੀ ਖੇਡ ਕਬੱਡੀ ਨੂੰ ਬਚਾਈਏ, ਪੰਜਾਬ ਦੀ ਜਵਾਨੀ ਨੂੰ ਬਚਾਈਏ, ਪਰ ਜਿੱਥੇ ਸਾਡੇ ਭਰਾਵਾਂ ਦੀਆਂ ਕੋਸ਼ਿਸ਼ਾਂ ਉਹਦੇ ਵਿੱਚ ਜਿਹੜੇ ਸਾਡੇ ਲੋਕ ਆ ਉਹਨਾਂ ਨੂੰ ਵੀ ਚਾਹੀਦਾ ਕਿ ਜਿਹੜੇ ਟੂਰਨਾਮੈਂਟ ਕਰਾਉਂਦੇ ਆ ਭਰਾਵੋ, ਦਿਨੇ ਦਿਨੇ ਕਰਵਾਓ, ਉਹ ਦਿਨੇ ਦਿਨੇ ਖਿਡਾਰੀ ਆਪਣੇ ਘਰੇ ਪਹੁੰਚ ਸਕਣ, ਔਰ ਜਦੋਂ ਟੂਰਨਾਮੈਂਟ ਕਰਾਉਂਦੇ ਆ ਤੇ ਪੁਲਿਸ ਦੀ ਹੁਣ ਅੱਗੇ ਤੋਂ ਖਾਂ ਸਭ ਸਿੱਖੋ ਕਿ ਇਹ ਚੀਜ਼ਾਂ ਜੇ ਜਿੱਥੇ ਡਿਊਟੀ ਬਣਦੀ ਹੈ SHO ਦੀ ਉੱਥੇ ਡਿਊਟੀ ਸੁਰੱਖਿਆ ਲਵੋ, ਕਿਉਂਕਿ ਕਬੱਡੀ ਖਿਡਾਰੀ ਨੂੰ ਬੇਨਤੀ ਹੈ ਕਿ ਆਪਣੇ ਸਟੇਡੀਅਮ ਦੇ ਵਿੱਚ ਬਹਿ ਕੇ, ਭਰਾਵੋ ਆਪਣੀ ਤੁਹਾਡੀ ਜਾਨ ਤੋਂ ਉੱਤੇ ਕੋਈ ਚੀਜ਼ ਨਹੀਂ ਹੈਗੀ, ਜੇ ਤੁਹਾਡੀ ਜਾਨ ਦੀ ਸੇਫਟੀ ਆ ਤਾਂ ਸਭ ਕੁਝ ਤੁਸੀਂ ਪੰਜਾਬੀ ਖੇਡ ਕਬੱਡੀ ਨੂੰ ਬਹੁਤ ਕੁਝ ਦੇ ਸਕਦੇ ਹਾਂ, ਮਾਂ ਖੇਡ ਆ ਸਾਡੀ, ਬਹੁਤ ਕੁਛ ਅਸੀਂ ਇਹ ਤੋਂ ਸਾਡੇ ਗੋਰੇ ਕਾਲੇ ਖੇਡਣ ਲੱਗੇ ਆ, ਸਾਡੀ ਖੇਡ ਦੀ ਪ੍ਰਫੁੱਲਤਾ ਹੋਈ ਆ, ਵਰਲਡ ਵਾਈਡ ਸਾਨੂੰ ਪਛਾਣ ਮਿਲੀ ਆ ਕਿ ਪੰਜਾਬੀਆਂ ਦੀ ਖੇਡ ਆ, ਇਹਨੂੰ ਬਾਕੀ ਲੋਕ ਵੀ ਖੇਡ ਰਹੇ ਆ, ਤੇ ਇਹ ਖੇਡ ਨੂੰ ਬਚਾਉਣਾ, ਖਿਡਾਰੀਆਂ ਨੂੰ ਬਚਾਉਣਾ, ਉਹਨੂੰ ਸੁਰੱਖਿਆ ਦੇਣੀ ਪੰਜਾਬ ਸਰਕਾਰ ਦੀ ਪਹਿਲੀ ਕੋਸ਼ਿਸ਼ ਹੋਣੀ ਚਾਹੀਦੀ ਆ। ਜਿਹੜੇ ਆ ਲੰਡੂ ਪੰਜੂ ਲੋਕ ਆ ਜਿਹਨੂੰ ਸੁਰੱਖਿਆ ਦਾ ਕੋਈ ਮਤਲਬ ਹੀ ਨਹੀਂ ਪਾਉਂਦਾ ਹੈਗਾ, ਜਿਹੜੇ ਸਾਨੂੰ ਗਾਲਾਂ ਕੱਢਦੇ ਉਲਟੇ, ਜਿਹੜੇ ਭਾਈਚਾਰਕ ਸਾਂਝ ਨੂੰ ਤੋੜਦੇ ਆ, ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਕੇ ਇਹ ਕਬੱਡੀ ਗਰਾਊਂਡਾਂ ਤੇ ਲਾਓ, ਇਹ ਸਟੇਡੀਅਮ ਤੇ ਲਾਓ, ਕਿਉਂਕਿ ਪੰਜਾਬ ਦੇ ਵਿੱਚ ਕੋਈ ਏਡਾਂ ਦੇ ਵੱਡੇ ਮਾਵਾਂ ਦੇ ਪੁੱਤ ਵੱਲ ਨੂੰ ਨਹੀਂ ਜੰਮੇਗੇ, ਕਹੋਗੇ ਪਰਿਵਾਰ ਦੇ ਵਿੱਚ ਦੇਖੋਗੇ ਤੁਸੀਂ ਇੱਕ ਤੇ ਦੋ ਦੋ ਬੱਚੇ ਹੀ ਆ ਪਰਿਵਾਰਾਂ ਦੇ ਵਿੱਚ, ਜੇ ਉਹ ਵੀ ਕਿ ਅੱਜ ਮਾਵਾਂ ਦੇ ਪੁੱਤ ਡਰਨ ਕਬੱਡੀ ਖੇਡਣ ਤੋਂ, ਤੇ ਇਹਦਾ ਫਿਰ ਪੰਜਾਬ ਦੀ ਜਵਾਨੀ ਵਾਸਤੇ ਹੋਰ ਵੀ ਘਾਤਕ ਸਾਬਤ ਹੋਊਗਾ। ਪੰਜਾਬ ਦੀ ਨਵੀਂ ਸਰਕਾਰ ਇਹ ਤੇ ਜ਼ਰੂਰ ਚਿੰਤਾ ਕਰੇ, ਔਰ ਬਾਕੀ ਦੇ ਭੈਣ ਭਰਾ ਜਿਹੜੇ ਆਪਣੇ ਸੁਝਾਅ ਆ ਜ਼ਰੂਰ ਪੰਜਾਬ ਸਰਕਾਰ ਤੱਕ ਪਹੁੰਚਾਓ, ਔਰ ਇਨਸਾਫ਼ ਦੀ ਇਸ ਮੰਗ ਨੂੰ ਜ਼ਰੂਰ ਉਠਾਓ ਤਾਂ ਤੱਕ ਕਿ ਪੰਜਾਬ ਦੇ ਇਹਨਾਂ ਖਿਡਾਰੀਆਂ ਵਾਸਤੇ ਸੁਰੱਖਿਆ ਮਿਲੇ, ਔਰ ਜਿਹੜੀ ਪੰਜਾਬ ਦੀ ਨੌਜਵਾਨੀ ਆ ਉਹ ਬੇਫਿਕਰੀ ਖੇਡੇ, ਕਿਉਂਕਿ ਸਾਡੇ ਕੋਲ ਪਹਿਲਾਂ ਹੀ ਬਹੁਤ ਦੁੱਖ ਆ ਸਾਡੇ ਸਿਰ ਦੇ ਉੱਤੇ, ਤਾਂ ਸਾਡੇ ਤਾਂ ਪਹਿਲਾਂ ਹੀ ਬਹੁਤ ਇਲਜ਼ਾਮ ਆ। ਸੋ ਇਸ ਕਰਕੇ ਮੈਂ ਕੁਝ, ਕਿਉਂਕਿ ਇੱਕ ਆਪਣੀ ਫਰਜ਼ ਨੂੰ ਸਮਝਦਾ ਹੋਇਆ, ਉਸ ਭਰਾ ਨਾਲ ਪਿਆਰ ਕਰਕੇ, ਮਾਂ ਖੇਡ ਕਬੱਡੀ ਨਾਲ ਪਿਆਰ ਕਰਦਾ ਹੋਇਆ, ਉਹਨਾਂ ਵੀ ਉਹਨੂੰ ਬੇਨਤੀ ਕਰਦਾ ਜਿਹੜੇ ਭਰਾ ਇਹ ਗਲਤ ਕੰਮਾਂ ਵਿੱਚ ਗਲਤ ਹੱਥਾਂ ਚੜੇ ਫਿਰਦੇ ਆ, ਕਿਸੇ ਦੇ ਮੋਹਰੇ ਬਣੇ ਫਿਰਦੇ ਆ, ਸਭ ਤੋਂ ਔਖਾ ਹੁੰਦਾ ਕਿਸੇ ਦੇ ਬੋਲਾਂ ਦੇ ਬੋਲ ਬੋਲ ਜਾਣਾ, ਕਿਸੇ ਦੇ ਮੋਹਰੇ ਬਾਂਝਣਾ, ਹੱਥ ਠੋਕੇ ਬਾਂਝਣਾ, ਸਭ ਤੋਂ ਉਹ ਕੰਮ ਆ। ਹੱਥ ਠੋਕੇ ਨਾ ਬਣੋ ਪੰਜਾਬੀਓ, ਆਪਣੇ ਕੁਝ ਨਿਕਲਣ ਦੇ ਵਿੱਚੋਂ, ਗੈਂਗਵਾਰਾਂ ਵਿੱਚੋਂ ਸਾਡੇ ਭਰਾ ਕਿੰਨੇ ਬਾਬੇ ਸਾਡੇ ਅੱਤਵਾਦ ਦੇ ਟਾਈਮ ਦੇ ਵਿੱਚ, ਦੇਖੋ ਤੁਸੀਂ ਸਾਨੂੰ ਅੱਤਵਾਦੀ ਕਹਿ ਕਹਿ ਕੇ ਹੱਕ ਮੰਗਦਿਆਂ ਨੂੰ ਸਰਕਾਰਾਂ ਨੇ ਮਾਰਿਆ ਆ, ਕੀ ਕੁਛ ਸਾਡੇ ਨਾਲ ਕੀਤਾ ਆ, ਕਿੱਥੇ ਭੁੱਲ ਗਏ ਆਪਾਂ ਯਾਰ। ਕਿੰਨੀਆਂ ਮਾਵਾਂ ਅੱਜ ਵੀ ਰਾਹ ਦੇਖਦੀਆਂ ਪਈਆਂ ਕਿ ਸਾਡੇ ਪੁੱਤ ਮੁੜ ਕੇ ਆਉਣਗੇ, ਪਰ ਜਿਹੜੇ ਇਸ ਰਾਹ ਤੋਂ ਕਦੇ ਮੁੜ ਕੇ ਨਹੀਂ ਆਏ। ਤੁਸੀਂ ਅੱਜ ਗੋਲੀ ਚਲਾ ਕੇ ਇੱਕ ਮਾਂ
एक तो मां साड़ी खेल कबड्डी ओदा तुसी काल दा छलनी कीता या एक ओ मां जिहड़ी जग दी जननी तुसी ओदा काल दा छलनी कीता या तुहानू कदे पंजाबी इस करके पंजाबी खेड पंजाबी जगत पंजाबी लोग कदे माफ नहीं करनगे वीरो कि तुसी इह बहुत वड्डा बज्जर गणा कर दिता अज्ज। और मेरी उस परावत ते फिर अरदास सच्चे पातशाह महाराज अपने चरणा च नवाज दे संदीप बई नू। और देखो किड्डा दुखांत है साडा कि असी जवानी किहड़ा तोड़दे पए आ अपनी। बाबा नानका मेहर कर सच्चे पातशाह तेरी धरती आ इहते मेहर कर। सब भावां दा दिलों धन्नवाद आ जिहड़े जुड़े। जे मेरी गल चंगी लगी आ सरकारां तक पहुंचाओ कि साडे बाकी भरा वी लिखो बोलो कि अपनी आवाज बनाओ। इंसाफ दी जिहड़ी गल आ ओह सरकारां तक पहुंचनी चाहीदी आ और साडे वीर नूं इंसाफ मिलना चाहीदा आ। जिउंदे रहो।